ਬੰਦਾ ਕਹਿੰਦਾ ਮੈਂ ਉੱਥੇ ਯੂਨੀਵਰਸਿਟੀ ਪ੍ਰੋਫੈਸਰ ਸੀਗਾ ਜੀ, ਇੱਥੇ ਆ ਕੇ ਮੈਨੂੰ ਰੀਅਲ ਸਟੇਟ ਵੇਚਣਾ ਪੈ ਰਿਹਾ ਜੀ, ਉੱਥੇ ਮੈਂ ਸਾਇੰਟਿਸਟ ਸੀਗਾ ਜੀ, ਇੱਥੇ ਆ ਕੇ ਮੈਂ ਮੌਰਗੇਜ ਕਰ ਰਿਹਾ ਉੱਥੇ ਮੈਂ ਕਿਸੇ ਡਾਕਟਰ ਸੀਗਾ ਇੱਥੇ ਮੈਂ ਕੋਈ ਰੈਸਟੋਰੈਂਟ ਚਲਾ ਰਿਹਾ। ਉਹ ਕਿਤੇ ਨਾ ਕਿਤੇ ਮਾਨਸਿਕ ਤੌਰ 'ਤੇ ਅੰਦਰੋਂ ਅੰਦਰ ਹੀ ਫਰਸਟ੍ਰੇਸ਼ਨ ਵੀ ਮਹਿਸੂਸ ਕਰਦੇ। ਮੈਂ ਹੁਣ ਆਪਣੀ ਇਹ ਪੜ੍ਹਾਈ ਪੂਰੀ ਕਰ ਲਈ ਜੀ, ਹੁਣ ਮੈਂ ਹੋ ਗਿਆ ਵਿਹਲਾ ਇਸ ਪੱਕਾ ਕੰਮ ਤੋਂ, ਹੁਣ ਮੈਂ ਅੱਗੇ ਕੰਮ ਹੀ ਕਰਨਾ, ਬਸ ਜੋਬ ਹੀ ਕਰਨੀ ਹੈ। ਅਤੇ ਪਰ ਹੁਣ ਤਾਂ ਜਿਹੜਾ ਇਹ ਸਿਸਟਮ ਹੈ ਜਿਸ ਹਿਸਾਬ ਨਾਲ ਸਾਨੂੰ ਬਦਲਣਾ ਪੈ ਰਿਹਾ, ਸਾਨੂੰ ਤਾਂ ਲਗਾਤਾਰ ਸਾਰੀ ਉਮਰ ਹੀ ਪੜ੍ਹਨਾ ਪਏਗਾ ਕਿ ਹੁਣ ਜੀ ਮੈਂ ਟਰੱਕ ਚਲਾਉਣਾ ਪਰ ਮੈਂ ਕੰਮ ਕੋਈ ਹੋਰ ਕਰਨਾ ਚਾਹੁੰਦਾ ਜਿਹੜਾ ਮੈਂ ਪਿੱਛੇ ਕਰਦਾ ਸੀ ਜੀ। ਪਰ ਹੁਣ ਜਿਹੜੀ ਰੋਜ਼ ਦੀਆਂ ਲੋੜਾਂ ਨੇ, ਘਰ ਦੀ ਕਿਸ਼ਤ ਹੈ, ਹੋਰ ਹੈ, ਉਹ ਪੂਰੀਆਂ ਕਰਨ ਲਈ ਮੇਰੇ ਕੋਲ ਕੋਈ ਹੋਰ ਰਸਤਾ ਹੀ ਨਹੀਂ ਹੈ। ਜੋ ਅਗਲੀ ਗੱਲਬਾਤ ਕਰਨੀ ਹੈ ਕਿਉਂਕਿ ਜਿਹੜੀਆਂ ਕੰਟਰੋਵਰਸੀਜ਼ ਨੇ ਜਾਂ ਬਾਕੀ ਚੀਜ਼ਾਂ ਨੇ, ਪੋਲੀਟੀਕਲ ਚੀਜ਼ਾਂ ਨੇ, ਇਕੋਨਮੀ ਦੇ ਵੱਡੇ ਇਸ਼ੂਜ਼ ਨੇ, ਉਹ ਇੱਕ ਸਾਈਡ ਹੈ। ਪਰ ਜਿਹੜੀ ਸਾਡੀ ਆਮ ਜ਼ਿੰਦਗੀ ਹੈ ਉਹ ਸਾਡੇ ਜ਼ਿਆਦਾ ਨੇੜੇ ਹੈ ਅਤੇ ਆਮ ਜ਼ਿੰਦਗੀ 'ਚ ਅਸੀਂ ਆਪਣਾ ਕਰੀਅਰ ਜਿਹੜਾ ਹੈ ਉਹ ਚੇਂਜ ਕਰਦੇ ਹਾਂ। ਇਹ ਮਾਡਰਨ ਟਾਈਮ ਦੀ ਇਹ ਰਿਐਲਿਟੀ ਹੈ ਕਿ ਬਹੁਤ ਸਾਰੇ ਕਾਰਨਾਂ ਕਰਕੇ ਸਾਨੂੰ ਆਪਣਾ ਕਰੀਅਰ, ਆਪਣਾ ਪ੍ਰੋਫੈਸ਼ਨ ਚੇਂਜ ਕਰਨਾ ਪੈਂਦਾ। ਕੁਛ ਇਮੀਗ੍ਰੇਸ਼ਨ ਕਰਕੇ ਅਸੀਂ ਕਰਦੇ ਹਾਂ, ਕੁਛ ਅਸੀਂ ਜੋ ਟੈਕਨੋਲੋਜੀ ਨਵੀਂ ਆ ਰਹੀ ਹੈ, ਇਕੋਨਮੀ ਜੋ ਬਦਲ ਰਹੀ ਹੈ ਉਹਦੇ ਕਰਕੇ ਕਰਦੇ ਹਾਂ, ਅਤੇ ਕੁਛ ਵੈਸੇ ਵੀ ਸਾਡਾ ਕਈ ਵਾਰ ਹੋ ਸਕਦਾ ਕਿ ਅਸੀਂ ਲਾਈਫ 'ਚ ਕੁਛ ਨਵਾਂ ਐਕਸਪਲੋਰ ਕਰਨਾ ਚਾਹ ਰਹੇ ਹੋਈਏ। ਸੋ ਇਹ ਜਿਹੜਾ ਇੱਕ ਬੜਾ ਵੱਡਾ ਅੱਜ ਦੇ ਯੁੱਗ ਦਾ ਟਰੈਂਡ ਹੈ, ਇਹਦੇ ਬਾਰੇ ਅਸੀਂ ਗੱਲਬਾਤ ਕਰਨੀ ਹੈ। ਕਮਲਜੀਤ ਬਲ ਜਿਹੜੇ ਕਿ CIMT ਕਾਲਜ ਦੇ CEO ਨੇ ਅਤੇ ਐਜੂਕੇਸ਼ਨਿਸਟ ਨੇ, ਇਸ ਐਜੂਕੇਸ਼ਨ ਦੇ ਸੈਕਟਰ ਨਾਲ ਜੁੜੇ ਹੋਏ ਨੇ, ਉਹ ਇਸ ਵੇਲੇ ਸਾਡੇ ਨਾਲ ਸਟੂਡੀਓ 'ਚ ਨੇ ਅਤੇ ਉਹਨਾਂ ਨਾਲ ਅਸੀਂ ਇਹਦੇ ਬਾਰੇ ਗੱਲਬਾਤ ਕਰਾਂਗੇ। ਕਮਲਜੀਤ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਥੈਂਕ ਯੂ ਜਸਵੀਰ ਜੀ, ਥੈਂਕ ਯੂ ਵੈਰੀ ਮਚ। ਅਤੇ ਇਹ ਹੁਣ ਰਿਐਲਿਟੀ ਹੈ। ਪੁਰਾਣੇ ਜ਼ਮਾਨੇ 'ਚ ਜਿਹੜੀ ਪੁਰਾਣੀ ਜਨਰੇਸ਼ਨ ਹੈ ਉਹਨੂੰ ਸ਼ਾਇਦ ਉਹਨਾਂ ਲਈ ਇਹ ਓਪਰੀ ਚੀਜ਼ ਹੈ ਕਿ ਬੰਦਾ ਇਸ ਤਰ੍ਹਾਂ ਵੀ ਆਪਣਾ ਕਰੀਅਰ ਚੇਂਜ ਕਰਦਾ। ਇੱਕ ਪ੍ਰੋਫੈਸ਼ਨ 'ਚ ਇੰਨੇ ਸਾਲ ਪੜ੍ਹਾਈ ਕੀਤੀ ਅਤੇ ਮੁੜ ਕੇ ਅੱਧ ਵਿਚਾਲੇ ਜਾ ਕੇ ਉਹ ਬਦਲਣਾ ਪਏ ਆ, ਉਹ ਸਕਿੱਲ ਤੁਹਾਡੇ ਕੰਮ ਨਾ ਆਏ। ਆਪਾਂ ਇਮੀਗਰੈਂਟਾਂ ਨੇ, ਸਾਰੇ ਜਿਹੜੇ ਇਮੀਗਰੈਂਟਸ ਨੇ ਉਹ ਉਹਨਾਂ ਨੇ ਤਾਂ ਆਪਣੀ ਲਾਈਫ 'ਚ ਐਕਸਪੀਰੀਅੰਸ ਹੀ ਕੀਤਾ ਹੁੰਦਾ। ਹੁਣ ਇਹ ਇੱਕ ਕਾਮਨ ਚੀਜ਼ ਹੋ ਗਈ ਹੈ ਜੀ, ਇੱਕ ਇਹੋ ਜਿਹੀ ਚੀਜ਼ ਹੋ ਗਈ ਹੈ ਬਲਕਿ ਜਿਹਦੇ ਲਈ ਹੁਣ ਸਾਨੂੰ ਤਿਆਰ ਰਹਿਣਾ ਚਾਹੀਦਾ ਅਤੇ ਆਪਣਾ ਮਾਈਂਡ ਵੀ ਓਪਨ ਰੱਖਣਾ ਚਾਹੀਦਾ। ਸੋ ਆਪਾਂ ਹੁਣ ਇਕੱਲੇ ਪੱਖ 'ਤੇ ਗੱਲਬਾਤ ਕਰ ਸਕਦੇ ਹਾਂ ਕਿਉਂਕਿ ਤੁਹਾਡਾ ਆਪਣਾ ਰੋਜ਼ ਦਾ ਵਾਹ ਇਸ ਚੀਜ਼ ਨਾਲ ਹੈ। ਅਤੇ ਆਪਾਂ ਪਹਿਲਾਂ ਗੱਲ ਕਰ ਲੈਂਦੇ ਹਾਂ ਜਿਹੜੇ ਇਮੀਗਰੈਂਟ ਦੇ ਤੌਰ ਦੇ ਉੱਤੇ ਜਦੋਂ ਸਾਨੂੰ ਬਦਲਣਾ ਪੈਂਦਾ, ਉਹਦੇ 'ਚ ਕਈ ਵਾਰ ਇਹ ਤੁਹਾਡੀ ਚੋਇਸ ਨਹੀਂ ਹੁੰਦੀ, ਕਈ ਵਾਰ ਮਜਬੂਰੀ ਹੁੰਦੀ ਹੈ। ਸੋ ਉੱਥੇ ਪਰ ਇਸੇ ਚੀਜ਼ ਨੂੰ ਜੇ ਥੋੜ੍ਹਾ ਜਿਹਾ ਅਵੇਅਰਨੈਸ ਨਾਲ ਕੀਤਾ ਜਾਏ ਤਾਂ ਮੇਰਾ ਖਿਆਲ ਹੈ ਲਾਈਫ ਨੂੰ ਬਿਹਤਰ ਡਾਇਰੈਕਸ਼ਨ ਦਿੱਤੀ ਜਾ ਸਕਦੀ। ਉਹਦੇ ਬਾਰੇ ਕੁਛ ਤੁਸੀਂ ਆਪਣੇ ਤਜਰਬੇ 'ਚੋਂ ਚੀਜ਼ਾਂ ਦੱਸੋਗੇ? ਜਸਵੀਰ ਜੀ, ਤੁਸੀਂ ਨਾ ਇੱਕ ਵਰਡ ਯੂਜ਼ ਕੀਤਾ ਕਰੀਅਰ, ਆਪਾਂ ਸਾਰੇ ਸੁਣਦੇ, ਮੈਂ ਵੀ ਸੁਣਦਾ ਸੀਗਾ, ਤਾਂ ਮੈਂ ਨਾ ਕਦੇ ਇਹਨੂੰ ਖੋਲ੍ਹਿਆ ਨਹੀਂ ਕਿ ਹੈ ਕੀ। ਵਰਡ ਇੰਗਲਿਸ਼ ਦਾ ਆ, ਪਰ ਕਿਉਂਕਿ ਸਾਨੂੰ ਆਪਣੀ ਲੈਂਗੁਏਜ ਵਿੱਚ ਵੀ ਥੋੜ੍ਹਾ ਸਮਝਣਾ ਚਾਹੀਦਾ ਸੀਗਾ। ਸੋ ਦਿਸ ਮੋਰਨਿੰਗ ਇਸ ਵਾਲ ਜਦੋਂ ਮੈਂ ਆ ਰਿਹਾ ਸੀਗਾ, ਮੈਂ ਕਿਹਾ ਇਹਦੇ 'ਤੇ ਅਸੀਂ ਗੱਲ ਕਰਨੀ ਆ ਤਾਂ ਇਹਨੂੰ ਹੋਰ ਸਿੰਪਲੀਫਾਈ ਕਿੱਦਾਂ ਕੀਤਾ ਜਾਵੇ। ਸੋ ਆਈ ਜਸਟ ਡਿਡ ਅ ਗੂਗਲ ਸਰਚ ਅਤੇ ਵਾਟ ਆਈ ਫਾਊਂਡ ਆਊਟ, ਕਰੀਅਰ ਦਾ ਮਤਲਬ ਕੀ ਹੁੰਦਾ ਹੈ ਜੀ? ਇਹ ਉਹ ਆਕਿਊਪੇਸ਼ਨ ਹੁੰਦਾ ਹੈ ਜਿਹੜਾ ਕਿ ਅੰਡਰਟੇਕਨ ਫੋਰ ਅ ਸਿਗਨੀਫਿਕੈਂਟ ਪੀਰੀਅਡ ਆਫ ਪਰਸਨਸ ਲਾਈਫ ਐਂਡ ਓਪਰਚੁਨਿਟੀਜ਼ ਫੋਰ ਪ੍ਰੋਗਰੈਸ। ਪੰਜਾਬੀ ਦੇ ਵਿੱਚ ਕਿਸੇ ਵੀ ਵਿਅਕਤੀ ਦੇ ਜੀਵਨ 'ਚ ਇੱਕ ਮਹੱਤਵਪੂਰਨ ਸਮੇਂ ਦੇ ਲਈ ਤਰੱਕੀ ਦੇ ਮੌਕਿਆਂ ਦੇ ਨਾਲ ਇੱਕ ਕਿੱਤਾ। ਦਿਸ ਇਜ਼ ਅ ਕਰੀਅਰ, ਇਟਸ ਨਾਟ ਅ ਜੌਬ। ਜੌਬ ਕੁਡ ਬੀ ਸਮਥਿੰਗ ਐਲਸ। ਕਿਸੇ ਵੀ ਵਿਅਕਤੀ ਦੀ ਜ਼ਿੰਦਗੀ ਦੇ ਵਿੱਚ ਇੱਕ ਮਹੱਤਵਪੂਰਨ ਸਮੇਂ ਦੇ ਲਈ ਜੋ ਵੀ ਅਸੀਂ ਕਿੱਤਾ ਅਪਣਾਉਂਦੇ ਹਾਂ, ਅਸੀਂ ਉਹਨੂੰ ਕਰੀਅਰ ਕਹਿੰਦੇ ਹਾਂ। ਐਂਡ ਜਦੋਂ ਅਸੀਂ ਕਿਸੇ ਕਰੀਅਰ ਨੂੰ ਅਪਣਾਉਂਦੇ ਹਾਂ, that stays with our life for most of the time, and ਉੱਥੇ ਹੀ ਪ੍ਰੋਗਰੈਸ ਵੀ ਹੁੰਦੀ ਹੈ। this is a career। ਹੁਣ ਅਸੀਂ ਕਿਸੇ ਵੀ, ਤੁਸੀਂ ਫਿਰ ਦੂਸਰੀ ਚੀਜ਼ ਸੋਚੀ ਕਿ ਪਿਛਲੇ ਜ਼ਮਾਨੇ ਦੇ ਵਿੱਚ ਤਾਂ ਹੁਣ ਜ਼ਮਾਨੇ ਦੇ ਵਿੱਚ, ਪਿਛਲੇ ਜ਼ਮਾਨਿਆਂ ਦੇ ਵਿੱਚ ਚੀਜ਼ਾਂ ਇੰਨੀਆਂ ਜ਼ਿਆਦੀਆਂ ਔਰਗਨਾਈਜ਼ ਨਹੀਂ ਸੀਗੀਆਂ, ਕੰਟਰੀਜ਼ ਇੰਨੀਆਂ ਜ਼ਿਆਦੀਆਂ ਔਰਗਨਾਈਜ਼ ਨਹੀਂ ਸੀਗੀਆਂ, ਕਿਤੇ ਜਾਂ ਜੌਬਸ ਇੰਨੀਆਂ ਔਰਗਨਾਈਜ਼ ਨਹੀਂ ਸੀਗੀਆਂ, ਇੰਡਸਟਰੀਲਾਈਜੇਸ਼ਨ ਸ਼ੁਰੂ ਨਹੀਂ ਹੋਇਆ ਸੀਗਾ, ਇੰਪਲੋਇਰਸ ਦੀਆਂ ਰਿਕੁਆਇਰਮੈਂਟਸ ਇੰਨੀਆਂ ਜ਼ਿਆਦੀਆਂ ਆਪਟੀਮਾਈਜ਼ ਨਹੀਂ ਸੀਗੀਆਂ। ਆਪਾਂ ਪਿੰਡਾਂ ਦੀ ਗੱਲ ਕਰੀਏ, ਹਰੇਕ ਬੰਦੇ ਦਾ ਕਿੱਤਾ ਹੁੰਦਾ ਸੀਗਾ, ਕਿਸਾਨ ਦਾ ਕਿੱਤਾ ਅਲੱਗ ਹੁੰਦਾ ਸੀਗਾ। ਬਿਲਕੁਲ, ਪੀੜ੍ਹੀ ਦਰ ਪੀੜ੍ਹੀ ਚੱਲਦਾ ਸੀ ਉਹਦੇ, ਅਤੇ ਉਹ ਇੱਕ ਪੀੜ੍ਹੀ ਦੂਸਰੀ ਪੀੜ੍ਹੀ ਨੂੰ ਸਿਖਾਉਂਦੀ ਸੀਗੀ, ਐਕਸਪੀਰੀਅੰਸ ਦੇ ਥਰੂ ਪਾਸ ਆਨ ਕਰਦੀ ਸੀਗੀ। ਦੈਟ ਵਾਜ਼ ਦੀ ਨੋਰਮਲ ਜਿਹੜਾ ਵੇ ਆਫ ਟਰਾਂਸਫਰਿੰਗ ਨੌਲੇਜ ਫਰੋਮ ਵਨ ਜਨਰੇਸ਼ਨ ਟੂ ਅਨਦਰ ਜਨਰੇਸ਼ਨ ਹੁੰਦਾ ਸੀਗਾ।
And at that time, it was very hard to transfer a knowledge from one to another. ਅਗਲੇ ਸ਼ਾਗਿਰਦ ਬਣ ਜਾਂਦੇ ਸੀਗੇ, ਚੇਲੇ ਬਣ ਜਾਂਦੇ ਸੀਗੇ, ਸਾਰੀ ਜ਼ਿੰਦਗੀ ਲਾਉਂਦੇ ਸੀਗੇ ਉਸ ਚੀਜ਼ ਨੂੰ ਸਿੱਖਣ ਦੇ ਲਈ। ਜਦੋਂ ਇੰਡਸਟਰੀਲਾਈਜੇਸ਼ਨ ਸ਼ੁਰੂ ਹੋਇਆ, ਐਜੂਕੇਸ਼ਨ ਸੈਕਟਰ ਦੇ ਵਿੱਚ ਵੀ ਉਹ ਚੀਜ਼ਾਂ ਹੋਈਆਂ, ਸਕੂਲ ਬਣੇ, ਕਾਲਜਸ ਬਣਿਆ, ਯੂਨੀਵਰਸਿਟੀਜ਼ ਬਣੀਆਂ। ਐਂਡ ਦੇ ਆਰ ਕੰਟੀਨਿਊਸਲੀ ਡਿਫਾਈਨਿੰਗ ਦਿਸ ਨਾਓ। ਉਹ ਰੁਕ ਨਹੀਂ ਗਿਆ ਅੱਜ ਤੋਂ 100 ਸਾਲ ਪਹਿਲਾਂ ਜਾਂ 200 ਸਾਲ ਪਹਿਲਾਂ। ਐਂਡ ਨਾਓ ਡੇਜ਼ ਇਜ਼ ਵੈਲ throughout the world, the education sector is also evolving by aligning itself to the rest of the ਜਿਹੜਾ ਇਹ ਪਾਰਟ ਹੈ, ਜਿਹੜਾ ਇਸ ਤਰੀਕੇ ਨਾਲ ਆਪਾਂ ਬਦਲਦੇ ਹਾਂ ਆਪਣੇ ਲਾਈਫ ਦੀ ਡਾਇਰੈਕਸ਼ਨ, ਇਹ ਤੇ ਆਪਾਂ ਬਾਅਦ ਚ ਆਉਂਦੇ ਹਾਂ। ਇੱਕ ਸਾਨੂੰ ਮਜਬੂਰਨ ਕਰਨਾ ਪੈਂਦਾ ਜਦੋਂ ਇੱਥੇ ਅਸੀਂ ਇਮੀਗ੍ਰੈਂਟ ਆਉਂਦੇ ਹਾਂ ਜੀ। ਔਰ ਇਸ ਚੀਜ਼ ਦਾ ਥੋੜ੍ਹਾ ਜਿਹਾ ਕਈ ਵਾਰ ਲੋਕਾਂ ਦੇ ਨਾ ਮੈਂਟਲ ਹੈਲਥ ਤੇ ਵੀ ਮਾੜਾ ਅਸਰ ਪੈਂਦਾ। ਇੱਕ ਬੰਦਾ ਕਹਿੰਦਾ ਮੈਂ ਉੱਥੇ ਯੂਨੀਵਰਸਿਟੀ ਪ੍ਰੋਫੈਸਰ ਸੀਗਾ ਜੀ, ਇੱਥੇ ਆ ਕੇ ਮੈਨੂੰ ਰੀਅਲ ਸਟੇਟ ਵੇਚਣਾ ਪੈ ਰਿਹਾ ਜੀ। ਉੱਥੇ ਮੈਂ ਸਾਇੰਟਿਸਟ ਸੀਗਾ, ਇੱਥੇ ਆ ਕੇ ਮੈਂ ਮੌਰਗੇਜ ਕਰ ਰਿਹਾ। ਉੱਥੇ ਮੈਂ ਕਿਸੇ ਡਾਕਟਰ ਸੀਗਾ, ਇੱਥੇ ਮੈਂ ਕੋਈ ਰੈਸਟੋਰੈਂਟ ਚਲਾ ਰਿਹਾ। ਉਹ ਕਿਤੇ ਨਾ ਕਿਤੇ ਮਾਨਸਿਕ ਤੌਰ ਤੇ ਅੰਦਰੋਂ ਅੰਦਰ ਹੀ ਫਰਸਟ੍ਰੇਸ਼ਨ ਵੀ ਮਹਿਸੂਸ ਕਰਦੇ ਜੀ ਜੀ, ਵਿਚ ਇਜ਼ ਵੈਰੀ ਨੈਚੁਰਲ ਜੀ, ਵਿਚ ਇਜ਼ ਵੈਰੀ ਨੈਚੁਰਲ। ਐਂਡ ਇਹ ਵੀ ਨਾ ਸਮਝਣ ਦੀ ਲੋੜ ਹੈ ਜੀ, ਅਸੀਂ ਜਿਸ ਵੀ ਕੰਟਰੀ ਤੋਂ ਆਏ ਹਾਂ ਉੱਥੇ ਦਾ ਸਿਸਟਮ ਕਿਸ ਤਰ੍ਹਾਂ ਦਾ ਸੀਗਾ, ਉੱਥੇ ਦੀਆਂ ਜੋਬਸ ਜਾਂ ਕਰੀਅਰਸ ਜਾਂ ਬਿਜ਼ਨਸ ਦੀ ਰਿਕੁਆਇਰਮੈਂਟਸ ਕਿਸ ਤਰ੍ਹਾਂ ਦੀ ਸੀ, ਉਹਦੇ ਨਾਲ ਡਿਫਾਈਨ ਕਰਦੇ ਨਾ। ਉੱਥੇ ਹੋ ਸਕਦਾ ਕਿ ਜੈਕ ਆਫ ਆਲ ਟ੍ਰੇਡਸ ਚਾਹੀਦੇ ਹੋਣ ਐਮਪਲੋਇਰਸ ਨੂੰ, ਇੱਥੇ ਐਕਸਪਰਟ ਮੰਗਦੇ ਆ, ਕਿਉਂਕਿ ਇੱਥੇ ਉਹਨਾਂ ਨੇ ਆਪਣੇ ਪ੍ਰੋਸੈਸਿਸ ਨੂੰ ਜ਼ਿਆਦਾ ਡਿਫਾਈਨ ਕਰਤਾ। ਉਹ ਹਮ ਕਹਿੰਦੇ ਨਾ ਕਿ ਜਦੋਂ ਵੀ ਐਮਪਲੋਏ ਹਾਇਰ ਕਰਦਾ ਉਹਨੇ ਕਿ ਵੀ ਮੈਨੂੰ ਆਈ ਨੀਡ ਐਨ ਸਕਿਲਡ ਪਰਸਨ ਐਕਚੁਅਲੀ, ਜਿਹੜਾ ਕਿ ਡੇ 1 ਤੋਂ ਸ਼ੁਰੂ ਹੋ ਜਾਵੇ, ਆਹ ਦੋ ਹੀ ਕੰਮ ਕਰਨੇ ਆ ਤੂੰ, ਬਿਕੋਜ਼ ਦੇ ਹੈਵ ਡਿਫਾਈਨਡ ਦੇਅਰ ਰਿਕੁਆਇਰਮੈਂਟ ਇਨ ਸੱਚ ਅ ਵੇ। ਹੁਣ ਇੱਥੇ ਵੀ ਤੁਸੀਂ ਜਦੋਂ ਵੀ ਕੋਈ ਜੋਬ ਐਡਵਰਟਾਈਜ਼ਮੈਂਟ ਹੁੰਦੀ ਆ ਨਾ, ਉਹਦੇ ਵਿੱਚ ਪੁੱਛਿਆ ਜਾਂਦਾ ਹੈ ਕਿ ਬਈ ਵਾਟ ਇਜ਼ ਯੋਰ ਸਕਿੱਲ ਸੈਟ, ਕਿਹੜਾ ਤੁਸੀਂ ਡੇ 1 ਤੋਂ ਕਰ ਦੋਗੇ। ਆਰ ਯੂ ਐਕਸਪਰਟ ਔਨ ਸਮਥਿੰਗ? ਯੈਸ, ਦਿਸ ਇਜ਼ ਵਾਟ ਵੀ ਆਰ। ਠੀਕ ਹੈ, ਮੇਰੇ ਕੋਲ ਹੋ ਸਕਦਾ ਹੈ ਕਿ ਇਨਫੋਰਮੇਸ਼ਨ ਮਿਲੀਅਨਸ ਆਫ ਇਨਫੋਰਮੇਸ਼ਨ ਹੋਵੇ, ਨੌਲੇਜ ਵੀ ਮੇਰੇ ਕੋਲ ਬਥੇਰਾ ਹੋਵੇ, ਬਟ ਕੀ ਮੈਂ ਅਪਲਾਈ ਕਰ ਸਕਦਾ ਹਾਂ ਉਹਨੂੰ ਡੇ 1 ਔਨ ਅ ਫਸਟ ਆਵਰ? ਐਂਡ ਦਿਸ ਇਜ਼ ਵਾਟ ਵੀ ਹੈਵ ਟੂ। ਜੇ ਮੈਂ ਕਰ ਸਕੂੰਗਾ ਨਾ ਤਾਂ ਮੇਰੀ ਵੈਲਿਊ ਵੀ ਵਧਣੀ ਆ, ਇੰਪਲੋਇਰ ਨੇ ਮੈਨੂੰ ਪੈਸੇ ਵੀ ਜ਼ਿਆਦਾ ਦੇਣਗੇ, ਮੇਰੀ ਇੱਕ ਕੁਆਲਿਟੀ ਆਫ ਲਾਈਫ ਵੀ ਉਹਦੇ ਨਾਲ ਹੋਊਗੀ, that I don't have to understand and learn hundreds of other things as well. I just have to be expert in one thing. It's a psychological aspect as well, but ਇਹਨੂੰ ਸਮਝਣ ਦੀ ਲੋੜ ਹੈ ਜੀ। I mean, we've been dealing with this like from last 25 years. ਅੱਛਾ, ਇਹਦਾ ਇੱਕ ਹੋਰ ਵੀ ਪਰਸਪੈਕਟਿਵ ਹੈ ਜੀ, ਜਿਹੜਾ ਕਿ ਆਪਣੇ ਕਲਚਰ 'ਚ ਬਣਿਆ ਹੋਇਆ। ਮੇਰੀ ਕਿਸੇ ਨਾਲ ਗੱਲਬਾਤ ਹੋ ਰਹੀ ਸੀ, ਉਹ ਉੱਥੇ ਯੂਨੀਵਰਸਿਟੀ 'ਚ ਸੀਗੇ ਜੀ ਇੰਡੀਆ 'ਚ, ਇੱਥੇ ਆ ਕੇ ਉਹ ਕਿਸੇ ਹੋਰ ਪ੍ਰੋਫੈਸ਼ਨ 'ਚ ਆ ਕੇ ਮੌਰਗੇਜ ਸਪੈਸ਼ਲਿਸਟ ਬਣ ਗਏ ਉਹ। ਅਤੇ ਮੈਂ ਉਹਨਾਂ ਨੂੰ ਪੁੱਛਿਆ ਇਸ ਚੀਜ਼ ਬਾਰੇ ਵੀ ਤੁਸੀਂ ਕਿਵੇਂ ਇਸ ਟਰਾਂਜੀਸ਼ਨ ਨੂੰ ਕਿਵੇਂ ਲਿਆ। ਉਹ ਕਹਿੰਦੇ ਸ਼ੁਰੂ 'ਚ ਮੇਰੇ ਮਾਇੰਡ ਨੇ ਵੀ ਬੜਾ ਸਟਰਗਲ ਕੀਤੀ ਅੰਦਰ ਜੀ। ਮੈਨੂੰ ਵੀ ਐਂ ਲੱਗਣ ਲੱਗ ਗਿਆ ਵੀ ਮੈਂ ਉਹ ਕੰਮ, ਮੇਰੇ ਮਨ 'ਚ ਸੀ ਵੀ ਉਹ ਕੰਮ ਵੱਡਾ ਕੰਮ ਹੈ, ਸ਼ਾਇਦ ਇਹ ਉਸ ਲੈਵਲ ਦਾ ਕੰਮ ਨਹੀਂ ਜੀ। ਪਰ ਹੁਣ ਕਹਿੰਦੇ ਮੈਂ ਫਾਈਨੈਂਸ਼ੀਅਲੀ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਬਿਹਤਰ ਸਿਚੁਏਸ਼ਨ 'ਚ ਹਾਂ ਜੀ। ਦੂਜਾ, ਮੈਂ ਇਸ ਪ੍ਰੋਫੈਸ਼ਨ ਨੂੰ ਵੀ ਬੜਾ ਚੰਗੀ ਤਰ੍ਹਾਂ ਅੰਡਰਸਟੈਂਡ ਕੀਤਾ ਔਰ ਮੈਨੂੰ ਬੜੇ ਪ੍ਰੋਫੈਸ਼ਨਲ ਤਰੀਕੇ ਨਾਲ ਕਰਦਾ ਜੀ। ਅਤੇ ਹੁਣ ਮੈਨੂੰ ਇਹ ਲੱਗਿਆ ਕਿ ਵੀ ਇਹ ਵੀ ਮੇਰੇ ਮਨ ਦਾ ਇੱਕ ਬਲੋਕ ਸੀਗਾ ਜੀ। ਮੈਂ ਇਹ ਡਿਸਕਵਰ ਕੀਤਾ ਕਿ ਇਹ ਕੰਮ ਵੀ ਕੋਈ ਘੱਟ ਇੰਪੋਰਟੈਂਟ ਕੰਮ ਨਹੀਂ ਹੈ। ਅਤੇ ਦੂਸਰਾ, ਜਿਵੇਂ ਮੈਨੂੰ ਮੇਰੀਆਂ ਜ਼ਰੂਰਤਾਂ ਨੇ, ਮੇਰੇ ਪਰਿਵਾਰ ਦੀਆਂ, ਮੇਰਾ ਸਾਰਾ ਕੁਛ ਜਿੰਨਾ ਮੈਂ ਵਧੀਆ ਤਰੀਕੇ ਨਾਲ ਕਰ ਰਿਹਾ, ਅਤੇ ਮੈਨੂੰ ਹੁਣ ਕਹਿੰਦੇ ਕੋਈ ਕਮੀ ਨਹੀਂ ਮਹਿਸੂਸ ਹੁੰਦੀ, ਬਲਕਿ ਮੈਨੂੰ ਇਹ ਲੱਗਦਾ ਕਿ ਮੈਂ ਕੁਛ ਨਵਾਂ ਸਿੱਖਿਆ ਲਾਈਫ 'ਚ, ਨਵਾਂ ਐਕਸਪਲੋਰ ਕੀਤਾ। ਬਿਲਕੁਲ ਬਿਲਕੁਲ, ਕੁਆਲਿਟੀ ਆਫ ਲਾਈਫ ਚੰਗੀ ਹੋ ਗਈ ਨਾ ਜੀ। ਅਸੀਂ ਕੋਈ ਵੀ ਨਵੇਂ ਦੇਸ਼ ਵਿੱਚ ਜਦੋਂ ਆਉਂਦੇ ਹਾਂ, ਮਲਟੀਪਲ ਰੀਜ਼ਨ ਹੋ ਸਕਦੇ ਆ ਜੀ ਮਾਈਗ੍ਰੇਟ ਹੋਣ ਦੇ। ਫਾਈਨੈਂਸ਼ੀਅਲਸ ਹੋ ਸਕਦੇ ਆ, ਸਿਸਟਮੈਟਿਕ ਸੋਸ਼ਲ ਰੀਜ਼ਨ ਹੋ ਸਕਦੇ ਆ, ਜਾਂ ਉਹਨਾਂ ਦੇ ਪਰਸਨਲ ਰੀਜ਼ਨਸ ਵੀ ਹੋ ਸਕਦੇ ਆ। ਬਟ ਹੁੰਦਾ ਕੀ ਹੈ ਕਿ ਜਦੋਂ ਵੀ ਅਸੀਂ ਮਾਈਗ੍ਰੇਟ ਕਰਦੇ ਹਾਂ, ਦੈਨ ਸਾਡਾ ਇੱਕ ਅਲਟੀਮੇਟ ਓਬਜੈਕਟਿਵ ਤਾਂ ਇਹੀ ਹੈ ਜੀ ਕੁਆਲਿਟੀ ਆਫ ਲਾਈਫ ਚੰਗੀ ਹੋਵੇ। ਪੈਸੇ ਇਜ਼ ਦ ਸੈਕੰਡਰੀ, ਕੁਆਲਿਟੀ ਆਫ ਲਾਈਫ ਐਂਡ ਸੈਟਿਸਫੈਕਸ਼ਨ ਦੇ ਨਾਲ ਹੀ ਕੁਆਲਿਟੀ ਆਫ ਲਾਈਫ। ਮੈਂ ਇੰਡੀਆ ਦੇ ਵਿੱਚ ਹੋ ਸਕਾਂ ਜੀ, ਮੈਂ ਆਈ ਕੁਡ ਬੀ ਵਾਈਸ ਚਾਂਸਲਰ, ਆਈ ਕੁਡ ਬੀ ਐਨੀਬਡੀ ਐਲਸ ਐਜ਼ ਵੈਲ, ਪਰ ਮੈਂ ਉੱਥੇ ਜੇ ਸੈਟਿਸਫਾਈਡ ਨਹੀਂ ਹਾਂ, ਇਫ ਮਾਈ ਕੁਆਲਿਟੀ ਆਫ ਲਾਈਫ ਇਜ਼ ਨਾਟ ਗੁੱਡ। ਦਿਸ ਇਜ਼ ਦ ਰੀਜ਼ਨ ਵਾਈ ਵੀ ਟਰਾਈ ਟੂ ਮਾਈਗ੍ਰੇਟ ਔਰ ਮੂਵ ਟੂ ਅ ਬੈਟਰ ਲੋਕੇਸ਼ਨਸ। ਇੱਕ ਤਾਂ ਇਹ ਸਾਈਡ ਸੀਗੀ ਜਦੋਂ ਅਸੀਂ ਮਜਬੂਰੀ ਵਸ ਕੀਤਾ, ਪਰ ਮਜਬੂਰੀ ਵਸ ਵੀ ਲੋਕਾਂ ਨੇ ਡਿਸਕਵਰ ਕੀਤਾ ਕਿ ਉਹਨਾਂ ਦੇ ਅੰਦਰ ਬਹੁਤ ਕੁਛ ਇਹੋ ਜਿਹਾ ਸੀਗਾ ਜਿਹੜਾ ਉਹਨਾਂ ਨੇ ਸ਼ਾਇਦ ਕਦੇ ਐਕਸਪਲੋਰ ਨਹੀਂ ਸੀ ਕਰਨਾ। ਅਤੇ ਹੁਣ ਦੂਜੀ ਸਾਈਡ 'ਤੇ ਆਪਾਂ, ਹੁਣ ਦੂਜੀ ਜਿਹੜੀ ਸਿਚੁਏਸ਼ਨ ਹੈ ਕਿ ਜਿਸ ਤਰ੍ਹਾਂ ਇਕੋਨਮੀ ਬਦਲ ਰਹੀ ਹੈ, ਟੈਕਨੋਲੋਜੀ ਬਦਲ ਰਹੀ ਹੈ, ਇਹਦੇ 'ਚ ਹੁਣ ਕਈ ਵਾਰ ਇਉਂ ਮਹਿਸੂਸ ਹੁੰਦਾ, ਈਵਨ ਜਿਵੇਂ ਸਾਡੇ ਪ੍ਰੋਫੈਸ਼ਨ 'ਚ ਵੀ ਹੈ, ਜਿਸ ਹਿਸਾਬ ਨਾਲ ਜਿਹੜਾ ਟਰਡੀਸ਼ਨਲ ਮੀਡੀਆ ਖਤਮ ਹੋ ਰਿਹਾ ਅਤੇ ਨਵਾਂ ਮੀਡੀਆ ਆ ਰਿਹਾ, ਇਹ ਸਭ ਨੂੰ ਇਹ ਮਹਿਸੂਸ ਹੁੰਦਾ ਕਿ ਜੇ ਅਸੀਂ ਆਪਣੇ ਆਪ ਨੂੰ
ਨਵੀਂ ਐਜੂਕੇਸ਼ਨ ਨਾ ਲਈ, ਆਪਣੇ ਆਪ ਨੂੰ ਅਪਡੇਟ ਨਾ ਕੀਤਾ, ਆਪਣੀਆਂ ਸਕਿੱਲਸ ਨੂੰ ਅਪਗ੍ਰੇਡ ਨਾ ਕੀਤਾ ਤੇ ਅਸੀਂ ਪਛੜ ਜਾਵਾਂਗੇ। ਬਿਲਕੁਲ, ਇਹ ਹਰ ਖੇਤਰ 'ਚ ਹੋ ਰਿਹਾ। ਬਿਲਕੁਲ ਬਿਲਕੁਲ ਬਿਲਕੁਲ। ਐਂਡ ਸੇਮ ਥਿੰਗ ਹੈ ਜੀ, ਇਹ ਹਿਊਮਨ ਬੀਇੰਗਸ ਦੇ ਵਿੱਚ ਵੀ ਉਹਨਾਂ ਨੂੰ ਇਹ ਅਡੋਪਟ ਕਰਨਾ ਪੈਣਾ ਹੈ। ਯੂ ਕੈਨ ਨਾਟ ਸਕੇਪ ਆਊਟ ਆਫ ਇਟ ਐਕਚੁਅਲੀ, ਐਂਡ ਦੈਟਸ ਵਾਈ ਇੱਥੇ ਸਾਡੇ ਵਰਗੇ ਅਦਾਰੇ ਬਣੇ ਹੋਏ ਆ, ਵੇਅਰ ਯੂ ਗੋ ਐਂਡ ਯੂ ਕੀਪ ਯੋਰਸੈਲਫ ਅਪ ਟੂ ਡੇਟ, ਬਿਕਾਜ਼ ਤੁਹਾਨੂੰ ਇੱਕ ਤਰੀਕਾ ਹੀ ਹੈਗਾ, ਜਾਂ ਤਾਂ ਤੁਸੀਂ ਟਨਸ ਆਫ ਟ੍ਰੇਨਿੰਗ ਮਟੀਰੀਅਲਸ ਇੰਟਰਨੈਟ 'ਤੇ ਵੀ ਅਵੇਲੇਬਲ ਹੁੰਦਾ ਹੈ, ਬਟ ਨਾਟ ਐਵਰੀਬਡੀ ਹੈਜ਼ ਟਾਈਮ ਐਂਡ ਇੰਨੇ ਜ਼ਿਆਦਾ ਐਫਰਟਸ ਪਾ ਕੇ ਨਹੀਂ ਕਰ ਸਕਦੇ। ਸੋ ਦੈਟਸ ਵਾਈ ਸਾਡੇ ਵਰਗੇ ਅਦਾਰੇ ਬਣੇ ਆ ਜਿੱਥੇ ਗਵਰਨਮੈਂਟ ਨੇ ਨਾਲ ਜਿਹੜੇ ਅਪਰੂਵਡ ਹੁੰਦੇ ਆ। ਇਟਸ ਨਾਟ ਕਿ ਵੀ ਅਸੀਂ ਕੋਈ ਵੀ ਪ੍ਰੋਗਰਾਮ ਅਸੀਂ ਹਾਂਜੀ ਕਮਲਜੀਤ ਨੂੰ ਸਮਝ ਆਇਆ ਤਾਂ ਉਹਨਾਂ ਨੇ ਇੱਕ ਪ੍ਰੋਗਰਾਮ ਲਿਖਤਾ ਤਾਂ ਕੱਲ੍ਹ ਨੂੰ ਟੀਚ ਕਰਨਾ ਸ਼ੁਰੂ ਕਰਤਾ। ਨੋ, ਵੀ ਕੈਨਟ any program because it's a very heavily regulated, because they want to make sure that ਕਿ student ਜਿਹੜਾ ਹੈਗਾ ਉਹਦਾ protection, there is a student protection act ਜਿਹੜਾ govern ਕਰਦਾ ਹੈ, and the private career college act ਜਿਹੜਾ ਸਾਨੂੰ govern ਕਰਦਾ ਹੈ। ਸੋ ਜਦੋਂ ਵੀ ਕੋਈ ਅਸੀਂ ਇੱਕ ਨਵਾਂ ਕੋਰਸ ਲੈਟਸ ਸੇ ਕਿ ਲਾਂਚ ਕਰਨਾ ਚਾਹੁੰਦੇ ਹਾਂ, ਦੱਸਦੇ ਹਾਂ ਕਿ ਵੀ ਅਸੀਂ ਪੜ੍ਹਾਉਣਾ ਚਾਹੁੰਦੇ ਹਾਂ, ਗਵਰਨਮੈਂਟ ਨੇ ਸਾਨੂੰ ਕਲੀਅਰ ਐਂਡ ਨੋਬਡੀ ਕੈਨ ਆਪਰੇਟ ਜੇ ਤੁਹਾਡਾ ਕੋਰਸ 40 ਘੰਟੇ ਤੋਂ ਜ਼ਿਆਦਾ ਦਾ ਹੈ ਜਾਂ ਤੁਸੀਂ $2,000 ਤੋਂ ਜ਼ਿਆਦਾ ਪੈਸੇ ਲੈਂਦੇ ਆ, you have to have, it's illegal to train anybody because that training could take you to a wrong directions. That's why these regulations are there. So these are the important ਜਿਹੜੇ factors ਹੈ ਨਾ, ਜਿਸ ਤਰ੍ਹਾਂ ਦੇ developed nation ਹੈਗੇ ਕੈਨੇਡਾ ਵਰਗੇ, ਇਹਨਾਂ ਨੇ ਕੀਤੇ ਹੋਇਆ, and not only ਕੀਤੇ ਹੋਇਆ, it's enforcement ਹੈ ਜੀ, it's very heavily enforced because we are dealing with somebody's life, we are dealing with somebody's dreams. ਇੱਕ ਜਿਸ ਤਰ੍ਹਾਂ ਮੈਂ ਪਹਿਲਾਂ ਡੈਫੀਨੇਸ਼ਨ ਦੱਸ ਕੇ ਹਟਿਆ ਕਰੀਅਰ ਦੀ, ਬਿਕਾਜ਼ ਵੀ ਆਰ ਗੋਇੰਗ ਟੂ ਮੇਕ ਅ ਚੇਂਜ ਇਨ ਦੈਟ ਪਰਸਨਸ ਲਾਈਫ। ਆਪਣਾ ਕੀ ਤੁਸੀਂ ਆਪਣਾ ਕਮਲਜੀਤ ਜੀ ਹੁਣ ਇਹ ਵੀ ਮਹਿਸੂਸ ਕਰਦੇ ਹੋ ਕਿ ਇਹ ਸਟੇਜ ਆ ਗਈ ਹੈ ਕਿ ਅਸਲ ਦੇ 'ਚ ਹੁਣ ਇਹ ਕਾਮਨ ਹੋ ਜਾਏਗਾ ਕਿ ਹਰ ਬੰਦਾ ਆਪਣੀ ਲਾਈਫ ਦੇ ਵਿੱਚ ਜੀ 2-3 ਪ੍ਰੋਫੈਸ਼ਨ ਬਦਲਿਆ ਕਰੇਗਾ? ਡੈਫੀਨਿਟਲੀ ਜੀ, ਇਹ ਤਾਂ ਹੋਣਾ ਹੀ ਆ ਜੀ। ਆਈ ਵਿਸ਼ ਕਿ ਸਾਡੇ ਕੋਲ ਕੋਈ ਤਾਰ ਹੋਵੇ ਬੰਦੇ ਦੇ ਦਿਮਾਗ 'ਚ ਲਾ ਦਈਏ ਤਾਂ ਕਹੇ ਹਾਂ ਜੀ ਮੈਨੂੰ ਆਹ ਸਕਿੱਲ ਬਣਾ ਦਿਓ ਜੀ, ਮੈਨੂੰ ਪਲੰਬਰ ਬਣਾ ਦਿਓ, ਚਲੋ ਜੀ ਓਕੇ ਜੀ, ਪਲੰਬਰ। Well, maybe after a few hundred years that may be possible, or maybe other ways, ਜਿਸ ਤਰ੍ਹਾਂ ਦੇ ਟੈਕਨੋਲੋਜੀਕਲ ਐਡਵਾਂਸਿਸ ਹੋ ਰਹੀਆਂ ਤੇ ਐਜੂਕੇਸ਼ਨਿਸਟ ਔਰ ਐਜੂਕੇਸ਼ਨ ਇੰਸਟੀਟਿਊਸ਼ਨਸ ਔਰ ਗਵਰਨਮੈਂਟ ਦਿਲ ਤੇ ਕਿ ਯਾਰ ਬੰਦੇ ਨੂੰ ਅਸੀਂ ਕਿਉਂ ਇੰਨਾ ਜ਼ਿਆਦਾ ਟ੍ਰੇਨ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਬਿਕਾਜ਼ ਬੰਦੇ ਦੀ ਆਪਣੀ ਇੱਕ ਲਿਮਿਟ ਹੈ, ਐਂਡ ਦੈਟਸ ਵਾਈ ਦਿਸ ਰੋਬੋਟਸ ਆਰ ਕਮਿੰਗ ਅਪ। ਪਰ ਇਹਦੇ ਨਾਲ ਫਿਰ ਐਜੂਕੇਸ਼ਨ ਦਾ ਸਿਸਟਮ ਵੀ ਚੇਂਜ ਹੋ ਜਾਏਗਾ। ਸੀ ਐਜੂਕੇਸ਼ਨ ਦਾ ਸਿਸਟਮ ਚੇਂਜ ਹੋਣਾ ਪੈਣਾ ਹੈ ਜੀ, ਦੇ ਹੈਵ ਟੂ ਚੇਂਜ ਦ ਸਿਸਟਮ। ਟ੍ਰੈਡੀਸ਼ਨਲ ਵੇ ਆਫ ਟੀਚਿੰਗ ਕਿ ਵੀ ਬੰਦੇ ਨੂੰ ਹੀ ਤੁਸੀਂ ਐਜੂਕੇਟ ਕਰੀ ਜਾਓ ਟੂ ਅਸੀਂ ਜਿਵੇਂ ਆਪਾਂ ਪਹਿਲਾਂ ਸਮਝਦੇ ਸੀ ਨਾ ਵੀ ਮੈਂ ਹੁਣ ਆਪਣੀ ਇਹ ਪੜ੍ਹਾਈ ਪੂਰੀ ਕਰ ਲਈ ਜੀ, ਹੁਣ ਮੈਂ ਹੋ ਗਿਆ ਵਿਹਲਾ ਇਸ ਪੱਕਾ ਕੰਮ ਤੋਂ, ਹੁਣ ਮੈਂ ਅੱਗੇ ਕੰਮ ਹੀ ਕਰਨਾ, ਬਸ ਜੌਬ ਹੀ ਕਰਨੀ ਹੈ। ਤੇ ਪਰ ਹੁਣ ਤਾਂ ਜਿਹੜਾ ਇਹ ਸਿਸਟਮ ਹੈ ਜਿਸ ਹਿਸਾਬ ਨਾਲ ਸਾਨੂੰ ਬਦਲਣਾ ਪੈ ਰਿਹਾ, ਸਾਨੂੰ ਤਾਂ ਲਗਾਤਾਰ ਸਾਰੀ ਉਮਰ ਹੀ ਪੜ੍ਹਨਾ ਪਏਗਾ। ਇਨਸਾਨ ਜੀ ਕਿਸੇ ਦੇ ਲਈ ਜੌਬ ਕਰਨ ਲਈ ਨਹੀਂ ਬਣਿਆ, ਅਕੋਰਡਿੰਗ ਟੂ ਮਾਈ ਅੰਡਰਸਟੈਂਡਿੰਗ। ਇਨਸਾਨ ਇੱਕ ਕ੍ਰੀਏਟਿਵ ਹਿਊਮਨ ਬੀਇੰਗ ਹੈ। every person, each one of us has a pure potential in it to do anything. ਅਸੀਂ ਉਹਦੇ ਲਈ ਬਣੇ ਆ, to create something, to invent something, to discover something, to explore something. Education system, what it does right now, teaches humans to work for someone. ਇਹ ਟੈਕਨੋਲੋਜੀ ਇਸ ਚੀਜ਼ ਦੇ ਵਿੱਚ ਚੇਂਜ ਲੈ ਕੇ ਆ ਰਹੀ, ਉਹ ਕਹਿੰਦੇ ਕਿ ਵੀ ਇਨਸਾਨ ਤੂੰ ਇਨਸਾਨਾਂ ਵਾਲੇ ਕੰਮ ਕਰ, ਜਿਹੜੇ ਮਸ਼ੀਨਾਂ ਵਾਲੇ ਕੰਮ ਹੈ ਨਾ ਹੁਣ ਮਸ਼ੀਨਾਂ ਨੂੰ ਦੇ ਦੇ, they can do better, more stabilize, and ਤੂੰ ਇਨਸਾਨੀਅਤ ਦੇ ਕੰਮ ਕਰ। And you manage those robots, you manage those technological advances as well. That is why ਹੁਣ ਆਪਾਂ ਆਪਣੇ ਕਮਿਊਨਿਟੀ ਵਿੱਚ ਦੇਖੀਏ, ਵੈਸੇ ਵੀ ਦੇਖੀਏ, ਟਰੱਕਿੰਗ ਇੰਡਸਟਰੀ ਸਹੀ, ਆਟੋਮੇਟਿਡ ਟਰੱਕਸ ਆਰ ਕਮਿੰਗ, ਬਿਕਾਜ਼ ਡਰਾਈਵਰ ਕਿੰਨੇ ਕੁ ਚਿਰ ਟਰੱਕ ਚਲਾਈ ਜਾਊਗਾ ਜੀ, ਹੀ ਕੈਨ ਨਾਟ। ਔਰ ਫਿਰ ਤੇ ਟਰੱਕ ਡਰਾਈਵਰ ਵਾਲਾ ਕੰਮ ਤੇ ਫਿਰ ਖਤਮ ਹੋਣ ਵਾਲਾ ਉਸ ਹਿਸਾਬ ਨਾਲ, ਅਨਸਕਿਲਡ ਇਵੈਂਚੁਅਲੀ ਦੇ ਆਰ ਡਿਪਲੀਟਿੰਗ ਇਟ, ਰਾਈਟ। ਇਹ ਹੋਣਾ ਹੀ ਆ ਜੀ, ਹੈ ਨਾ। ਸੋ ਬੈਟਰ ਨਹੀਂ ਹੈ ਕਿ ਅਸੀਂ ਆਪਣੇ ਆਪ ਨੂੰ ਉਸ ਚੀਜ਼ਾਂ ਤੇ ਅਪਗ੍ਰੇਡ ਕਰਨਾ ਸ਼ੁਰੂ ਕਰ ਦਈਏ ਸਲੋਲੀ। ਇਹ ਨਹੀਂ ਕਿ ਚੇਂਜ ਆਲ ਆਫ ਸਡਨ ਹੋ ਜਾਊਗਾ, ਸਲੋਲੀ ਸਾਈਨ ਆਉਣੇ ਸ਼ੁਰੂ ਹੋ ਗਏ ਆ ਜੀ। So we have to basically get into a more skilled jobs actually. ਜਦੋਂ ਅਸੀਂ ਸਕਿੱਲ ਨੂੰ ਫੜਾਂਗੇ, ਕਰੀਅਰ ਨੂੰ ਫੜਾਂਗੇ, ਪੈਸੇ ਵੀ ਸਾਨੂੰ ਚੰਗੇ ਮਿਲਣਗੇ, we will be able to maintain a good quality of life ਵੀ ਹੋਊਗਾ। ਇਨਫਲੇਸ਼ਨ ਦੇਖੋ ਕਿੱਦਾਂ ਵੱਧ ਰਹੀ ਹੈ, you know. So we have to upgrade ourselves to catch up with the life. ਇਹ ਨਹੀਂ ਕਿ ਪਹਿਲੇ ਦਿਨ ਅਸੀਂ ਬੰਦੇ ਨੂੰ ਪੂਰਾ, I mean ਸਾਨੂੰ ਇੱਥੇ ਤਾਂ ਹੀ ਆਉਣ ਦੇ ਲਈ 150-200 ਸਾਲ ਲੱਗੇ, ਹੌਲੀ ਹੌਲੀ ਜਾਣ ਦੇ ਵਿੱਚ ਵੀ ਪਿੱਛੇ ਟਾਈਮ ਲੱਗੂਗਾ ਜੀ। ਆਪਣਾ ਕਮਲਜੀਤ ਜੀ, ਇਹ ਥਿਓਰੈਟੀਕਲੀ ਤੇ ਚਲੋ ਗੱਲ ਇਹ ਸਮਝ ਆ ਜਾਂਦੀ ਹੈ ਜੀ, ਪਰ ਹੁੰਦਾ ਜਦੋਂ ਪ੍ਰੈਕਟੀਕਲੀ ਕਰਨ ਲੱਗਦੇ ਆ ਤੇ ਇਹਦੇ 'ਚ ਬੜੇ ਚੈਲੰਜਸ ਹੁੰਦੇ ਆ।
ਕੋਈ ਵੀ ਬੰਦਾ ਸੋਚਦਾ, ਅਕਸਰ ਕਈਆਂ ਨਾਲ ਗੱਲ ਹੁੰਦੀ ਹੈ ਕਿ ਮੈਂ ਆਹ ਕੰਮ ਕਰ ਰਿਹਾ ਅਤੇ ਜੇ ਮੈਂ ਬਦਲਣਾ ਪ੍ਰੋਫੈਸ਼ਨ, ਮੈਨੂੰ ਵਿੱਚ ਬ੍ਰੇਕ ਚਾਹੀਦੀ ਹੈ, ਮੈਨੂੰ ਕੁਛ ਪੜ੍ਹਨਾ ਪਏਗਾ, ਸਟੱਡੀ ਕਰਨੀ ਪਏਗੀ ਅਤੇ ਉਹਦੇ ਵਾਸਤੇ ਟਾਈਮ ਨਹੀਂ ਹੈ ਜਾਂ ਰਿਸੋਰਸਿਸ ਨਹੀਂ ਹੈ ਜਾਂ ਲਾਈਫ ਦੇ ਸਰਕਮਸਟਾਂਸਿਸ ਇਹੋ ਜਿਹੇ ਨਹੀਂ ਹੈਗੇ ਜੀ, ਕਿਉਂਕਿ ਫਿਰ ਉਮਰ ਦੇ ਨਾਲ ਜ਼ਿੰਮੇਵਾਰੀਆਂ ਵੀ ਤੁਹਾਡੀਆਂ ਵੱਧਦੀਆਂ ਜਾਂਦੀਆਂ। ਸੋ ਇਹ ਵੀ ਕੋਈ ਇੰਨਾ ਆਸਾਨ ਕੰਮ ਨਹੀਂ ਰਹਿੰਦਾ। ਜੀ ਜੀ, 3 ਚੀਜ਼ਾਂ ਹੁੰਦੀਆਂ ਜੀ ਇਹਦੇ ਵਿੱਚ। ਇੱਕ ਤਾਂ ਹੁੰਦਾ ਕਿ ਯੂ ਨੀਡ ਟੂ ਹੈਵ ਅ ਟਾਈਮ, ਸੈਕੰਡ ਯੂ ਨੀਡ ਟੂ ਹੈਵ ਅ ਫਾਈਨੈਂਸ਼ੀਅਲ ਅਰੇਂਜਮੈਂਟ, ਥਰਡ ਥਿੰਗ ਹੈਗੀ ਆ ਯੋਰ ਐਫਰਟਸ, ਤੁਹਾਡੀ ਆਪਣੀ ਵਿਲ ਆਫ ਚੇਂਜਿੰਗ। ਵਿਲ ਦੀ ਆਪਾਂ ਗੱਲ ਕਰ ਲਈ ਜੀ। time and financial sector ਦੇ ਵਿੱਚ ਵੀ there's many options are available. If I decide to change, let's say ਕਿ ਜੇ ਮੈਂ ਕਰਾਂ ਕਿ ਵੀ ਮੈਂ ਆਪਣਾ career change ਕਰਨਾ ਚਾਹੁੰਦਾ ਹਾਂ, I have to find time. Finding times ਦੇ ਵਿੱਚ we know ਕਿ normally a person works 40 to 50 hours per week, right? ਬਾਕੀ ਘੰਟੇ ਸਾਡੇ ਕੋਲ ਹੁੰਦੇ ਆ, 120 ਘੰਟੇ ਹੁੰਦੇ ਆ ਹਫਤੇ ਦੇ ਵਿੱਚ। ਉਹਦੇ ਵਿੱਚ we need to find some other time actually। ਠੀਕ ਹੈ, ਅਸੀਂ 20 ਘੰਟੇ 25 ਘੰਟੇ ਜੋ ਮੋਸਟਲੀ ਜਿਹੜੇ ਐਜੂਕੇਸ਼ਨ ਪ੍ਰੋਗਰਾਮਸ ਹੁੰਦੇ ਆ ਜੀ, anywhere between 15 to 20 hours ਤੋਂ ਨਾਲ ਲੈਕੁਏਟ ਕਰਨੇ ਪੈਂਦੇ ਆ ਪਰ ਵੀਕ ਦੇ ਹਿਸਾਬ ਦੇ ਨਾਲ। ਐਂਡ ਇਹ ਟਾਈਮ ਵੀ ਤੁਹਾਨੂੰ ਵੇਰੀਅਸ ਇੰਸਟੀਟਿਊਸ਼ਨਸ ਦੇ ਆਫਰ ਯੂ ਇਨ ਵੇਰੀਅਸ ਟਾਈਮਿੰਗ ਦੇ ਵਿੱਚ, ਈਵਨਿੰਗ ਦੇ ਵਿੱਚ ਵੀ ਕਲਾਸਿਸ, ਆਫਟਰਨੂਨ ਦੇ ਵਿੱਚ ਵੀ। ਹੁਣ ਤਾਂ ਈਵਨ ਵਰਚੁਅਲ ਵੀ ਆਨਲਾਈਨ ਇਜ਼ ਵੈਰੀ ਗੁੱਡ ਆਪਸ਼ਨਸ। ਯੂ ਵਿਲ ਨਾਟ ਬਿਲੀਵ ਕਿ ਸਾਡੇ ਕੋਲ ਇੱਕ ਸਟੂਡੈਂਟ ਆ, ਹੀ ਵਾਜ਼ ਅ ਟਰੱਕ ਡਰਾਈਵਰ ਐਂਡ ਹੀ ਬਿਕਮ ਅ PSW। He was attending classes actually ਜਦੋਂ ਵੀ ਇਹ ਕਿਤੇ ਪਾਰਕ ਕਰਦਾ ਹੁੰਦਾ ਸੀ। ਲਾਈਕ ਇਹ ਸੈਲਫ ਟ੍ਰੇਨਿੰਗ ਜਿਹੜੀਆਂ ਚੀਜ਼ਾਂ ਹੁੰਦੀਆਂ, ਮਤਲਬ ਆਨਲਾਈਨ ਟ੍ਰੇਨਿੰਗ। ਸੋ ਇਹਦੇ ਵਾਸਤੇ ਜਿਹੜਾ ਇੱਥੇ ਰਿਸੋਰਸਿਸ ਵੀ ਅਵੇਲੇਬਲ ਨੇ, ਬਹੁਤ ਸਾਰਿਆਂ ਨੂੰ ਨਹੀਂ ਪਤਾ ਕਿ ਜਿਹੜੇ ਆਪਣੀਆਂ ਬਹੁਤ ਸਾਰੀਆਂ ਗੌਰਮੈਂਟ ਦੀਆਂ ਏਜੰਸੀਜ਼ ਨੇ ਜਾਂ ਇਹ ਕਰੀਅਰ ਕਾਲਜਸ ਨੇ, ਇੱਥੇ ਜਾ ਕੇ ਤੁਹਾਨੂੰ ਥੋੜ੍ਹਾ ਜਿਹਾ ਮਿਲਣਾ ਪਏਗਾ, ਲੋਕਾਂ ਨੂੰ ਗੱਲਬਾਤ ਕਰਨੀ ਪਏਗੀ, ਸਮਝਣਾ ਪਏਗਾ ਵੀ ਮੇਰੇ ਲਈ ਆਪਸ਼ਨਸ ਕੀ ਨੇ। ਜੀ ਜੀ, ਐਂਡ ਉਹ ਫਾਈਨੈਂਸ਼ੀਅਲ ਵੀ ਮਤਲਬ ਤੁਹਾਨੂੰ ਸਪੋਰਟਸ ਹੈਗੀ ਹੈ। You know, you have a student loans ਵਗੈਰਾ ਵੀ ਹੈਗੇ। There's so many funding options available. ਤੁਹਾਡੀ ਜੇ ਕੋਈ ਕੋਰਸ ਜਾਂ ਟ੍ਰੇਨਿੰਗ ਜਾਂ ਕੋਈ ਡਿਪਲੋਮਾ ਜਾਂ ਕਰੀਅਰ ਚੇਂਜ ਲਈ ਲੈਟਸ ਸੇ ਕਿ ਤੁਹਾਨੂੰ $10,000 ਚਾਹੀਦੇ ਆ, ਉਹ ਤੁਹਾਨੂੰ ਗਵਰਨਮੈਂਟ ਵੀ ਸਭ ਮਿਲ ਦਿੰਦੀ ਹੈ। Not only that, they give you the support for living allowances as well. Grants available, loans available. So that is not really, the financial is not the reason actually. And secondly, time and affordability and flexibility is also now there actually. Online there's so many, during pandemic ਇਹ ਚੀਜ਼ਾਂ ਨਾ ਓਵਰਕਮ ਹੋ ਚੁੱਕੀਆਂ ਸੀ ਕਿ ਟਾਈਮ ਮਤਲਬ those programs are available 24/7। ਤੁਸੀਂ ਆਪਣੇ ਵੱਲੋਂ ਸਿਰਫ ਇੱਕ ਹਿੰਮਤ ਕਰਨੀ ਹੈ, ਐਫਰਟ ਕਰਨੀ। ਸੋ ਐਕਸਪਲੋਰ ਕਰਨਾ ਪਏਗਾ, ਮਿਲਣਾ ਪਏਗਾ, ਜਾਣਾ ਪਏਗਾ ਜਿੱਥੇ ਜਿੱਥੇ ਵੀ ਸਲਾਹ ਤੁਹਾਨੂੰ ਮਿਲ ਸਕਦੀ ਹੈ। ਵੈਸੇ ਅਸੀਂ ਇਸ ਸੈਗਮੈਂਟ 'ਚ ਕੋਈ ਜ਼ਿਆਦਾ ਸਵਾਲ ਤਾਂ ਨਹੀਂ ਲੈ ਸਕਦੇ, ਪਰ ਫਿਰ ਵੀ ਇੱਕ ਆਇਆ ਹੋਇਆ, ਜੇ ਤੁਸੀਂ ਦੀਪ ਹੋਰਾਂ ਹੀ ਪੁੱਛ ਰਹੇ ਕਿ ਮੈਂ ਇੰਡੀਆ 'ਚ ਇਲੈਕਟ੍ਰੀਸ਼ੀਅਨ ਦਾ ਕੰਮ ਕਰਦਾ ਸੀ, 10 ਸਾਲ ਦਾ ਤਜਰਬਾ, ਇੱਥੇ ਲਾਇਸੈਂਸ ਲੈਣ ਦਾ ਕੀ ਪ੍ਰੋਸੈਸ ਹੈ? ਵੈਰੀ ਸਿੰਪਲ ਜੀ, ਯੂ ਜਸਟ ਹੈਵ ਟੂ ਗੈਟ ਕਨੈਕਟਡ ਵਿਦ ਕਾਲਜ ਆਫ ਟ੍ਰੇਡਸ ਐਂਡ ਇਨ ਫੈਕਟ ਐਨੀਵਨ ਐਕਚੁਅਲੀ ਯੂ ਨੀਡ ਐਨ ਅਪ੍ਰੈਂਟਿਸਸ਼ਿਪ। ਜਿਹੜੀ ਤੁਹਾਡਾ ਜਿਹੜਾ ਵੀ ਇੰਡੀਆ ਦਾ ਐਕਸਪੀਰੀਅੰਸ ਉਹਨੂੰ ਵੈਰੀਫਾਈਡ ਕਰਨਾ ਪਊਗਾ। ਐਂਡ ਇੱਥੇ ਉਹਨਾਂ ਦੇ ਇਲੈਕਟ੍ਰੀਸ਼ੀਅਨਸ ਦੇ ਜਿਹੜੇ ਵੀ ਐਗਜ਼ਾਮਸ ਹੈਗੇ ਆ, ਦੈਟ ਹੈਪਨਸ, ਯੂ ਪਾਸ ਦੈਟ ਐਗਜ਼ਾਮ ਐਂਡ ਦੇਅਰ ਯੂ ਗੋ, ਸਿੰਪਲ। ਸੋ ਮਤਲਬ ਥੋੜ੍ਹਾ ਜਿਹਾ ਆਪਣੇ ਮਾਈਂਡ ਨੂੰ ਪਹਿਲਾਂ ਆਪਣੇ ਜਿਹੜਾ ਬਣ ਚੁੱਕਿਆ ਉਹਦੇ 'ਚੋਂ ਨਿਕਲਣਾ ਪਊਗਾ। ਯਾ ਬਿਲਕੁਲ। ਪਰ ਤੁਸੀਂ ਮਤਲਬ ਜੇ ਕਈ ਦੋਸਤ ਇਹੋ ਜਿਹੇ ਮਿਲਦੇ ਨੇ ਜਿਹੜੇ ਇਹ ਸ਼ਿਕਾਇਤ ਕਰਦੇ ਨੇ ਕਿ ਹੁਣ ਜੀ ਮੈਂ ਟਰੱਕ ਚਲਾਉਂਦਾ, ਪਰ ਮੈਂ ਕੰਮ ਕੋਈ ਹੋਰ ਕਰਨਾ ਚਾਹੁੰਦਾ ਜਿਹੜਾ ਮੈਂ ਪਿੱਛੇ ਕਰਦਾ ਸੀ ਜੀ, ਪਰ ਹੁਣ ਜਿਹੜੀ ਰੋਜ਼ ਦੀਆਂ ਲੋੜਾਂ ਨੇ, ਘਰ ਦੀ ਕਿਸ਼ਤ ਹੈ, ਹੋਰ ਹੈ, ਉਹ ਪੂਰੀਆਂ ਕਰਨ ਲਈ ਮੇਰੇ ਕੋਲ ਕੋਈ ਹੋਰ ਰਸਤਾ ਹੀ ਨਹੀਂ ਹੈ ਅਤੇ ਮੈਂ ਹੁਣ ਬਸ ਇਸੇ 'ਚ ਸਟੱਕ ਹੋ ਗਿਆ। ਮੈਂਟਲ ਬਲਾਕ ਹੈ ਜੀ, ਦਿਸ ਇਜ਼ ਅ ਮੈਂਟਲ ਬਲਾਕ। ਆਈ ਡੋਂਟ ਐਗਰੀ ਜੇ ਕੋਈ ਇੱਦਾਂ ਕਹਿੰਦਾ ਹੈ ਨਾ, ਵਿਦ ਆਲ ਡਿਊ ਰਿਸਪੈਕਟ, ਨਹੀਂ ਜੀ। ਯੂ ਕਮ, ਦੇयर ਇਜ਼ ਆਪਸ਼ਨਸ ਦੇयर। ਸੋ ਕਈ ਵਾਰੀ ਨਾ ਸਾਨੂੰ ਇੱਕ ਹੁੰਦਾ ਕਿ ਵੀ ਹਾਂਜੀ ਮੈਂ ਤਾਂ ਇਟਸ ਲਾਈਕ ਅ ਵਿਸ਼ਫੁਲ ਥਿੰਕਿੰਗ, ਕੰਫਰਟ ਜ਼ੋਨ ਸਾਡਾ ਬਣ ਗਿਆ ਆ, ਵੀ ਡੋਨਟ ਵਾਂਟ ਟੂ ਬ੍ਰੇਕ ਬਿਕਾਜ਼ ਸਾਡੇ ਵਿੱਚ ਫੀਅਰ ਫੈਕਟਰ ਆ ਜਾਂਦਾ ਹੈ ਕਿ ਵੀ ਵਟ ਇਫ, ਆਈ ਮੀਨ ਦਿਸ ਇਜ਼ ਅ ਡਿਵੈਲਪਡ ਨੇਸ਼ਨ, ਸੋ ਮਚ ਸਪੋਰਟ ਸਿਸਟਮਸ ਐਜ਼ ਵੈਲ। ਤੁਸੀਂ ਮਿਹਨਤ ਕਰਨ ਵਾਲੇ, ਤੁਸੀਂ ਡਿੱਗਦੇ ਨਹੀਂ ਥੱਲੇ ਜੀ, ਤੁਸੀਂ ਜਿੱਥੇ ਹੈਗੇ ਤੁਸੀਂ ਉੱਥੋਂ ਤਰੱਕੀ ਕਰੋਗੇ। ਐਂਡ ਚੇਂਜ, ਆਈ ਬਿਲੀਵ ਚੇਂਜ ਇਜ਼ ਆਲਵੇਜ਼ ਪੋਜ਼ੀਟਿਵ। ਚੇਂਜ ਇਜ਼ ਆਲਵੇਜ਼ ਪੋਜ਼ੀਟਿਵ। ਥੋੜ੍ਹੇ ਚਿਰ ਲਈ ਤੁਹਾਨੂੰ ਅਨਕੰਫਰਟੇਬਲ, ਅਨਈਜ਼ੀਨੈਸ ਜ਼ਰੂਰ ਮਹਿਸੂਸ ਹੋਊਗਾ, ਬਟ ਜਿਹੜੀ ਚੀਜ਼ 'ਤੇ ਤੁਸੀਂ, ਜੇ ਅਸੀਂ ਅਮਰੂਦ ਵੀ ਤੋੜਨਾ, ਜੰਪ ਮਾਰਨ ਤੋਂ ਪਹਿਲਾਂ ਬੰਦਾ ਸੋਚਦਾ ਹੈ ਕਿ ਵੀ ਕਿਵੇਂ ਡਿੱਗ ਤਾਂ ਨਹੀਂ ਜਾਊਂਗਾ, ਕੈਲਕੂਲੇਟ ਕਰਕੇ ਬੰਦਾ ਜੰਪ ਮਾਰਦਾ ਤਾਂ ਅੱਗੇ ਤਰੱਕੀ ਕਰਦਾ ਹੀ ਕਰਦਾ। ਸੋ ਚੇਂਜ ਇਜ਼ ਆਲਵੇਜ਼ ਪੋਜ਼ੀਟਿਵ ਐਂਡ ਇਟ ਵਿਲ ਆਲਵੇਜ਼ ਬੀ। ਜੇ ਅਸੀਂ ਇੰਡੀਆ ਤੋਂ ਮਾਈਗ੍ਰੇਟ ਹੋ ਕੇ ਇੱਥੇ ਆ ਗਏ, ਦੈਟਸ ਵਾਈ ਵੀ ਆਰ ਸਕਸੈਸਫੁਲ ਬਿਕਾਜ਼ ਵੀ ਮੇਡ ਅ ਬਿਗ ਚੇਂਜ। ਨਵਾਂ ਨੇਸ਼ਨਸ ਟੋਟਲੀ ਲੈਂਗੁਏਜ ਵੀ ਬੜਾ ਰਿਸਕੀ ਮਤਲਬ ਫੈਸਲਾ ਸੀਗਾ ਜਦੋਂ ਕੋਈ ਆਉਂਦਾ ਇੱਥੇ। ਸੋ ਮੈਜੋਰਟੀ ਆਫ ਦ ਪੀਪਲ ਆਰਨਟ ਵੀ ਨਾਟ ਸੈਟਿਸਫਾਈਡ, ਵੀ ਆਰ।
ਇਹ ਆਪਣੇ ਆਪ ਦੇ ਵਿੱਚ ਸਪੈਸ਼ਲੀ ਕੈਨੇਡੀਅਨ ਲਈ ਤਾਂ ਸਾਨੂੰ ਆਪਣੇ ਆਪ ਦੇ 'ਚ ਵੀ ਇੰਨਾ ਵੱਡਾ ਅਸੀਂ ਫੈਸਲਾ ਲੈ ਕੇ ਇੱਥੇ ਆ ਗਏ, ਸਾਰੇ ਪਰਿਵਾਰ ਨੂੰ ਲੈ ਕੇ ਆ ਗਏ, ਵੀ ਆਰ ਬੈਟਰ ਦੈਨ ਵਾਟ ਵੀ ਵਰ ਬਿਫੋਰ, ਅਤੇ ਫਿਰ ਹੁਣ ਕਿਉਂ ਡਰਦੇ ਅੱਗੇ ਜੰਪ ਕਰਨ ਲਈ? ਡੂ ਇਟ, ਦਿਸ ਇਜ਼ ਨਾਟ ਯੋਰ, ਇਹ ਤੁਹਾਡੀ ਮੰਜ਼ਿਲ ਨਹੀਂ ਹੈ ਜੀ, ਮੰਜ਼ਿਲ ਅੱਗੇ ਆ, ਗੋ। ਅੱਛਾ, ਇੱਕ ਚੀਜ਼ ਹੁਣ ਹੋਰ ਕਰਨੀ ਆਖਰ ਦੇ ਵਿੱਚ ਜੀ, ਕਿਉਂਕਿ ਗੱਲ ਚੇਂਜ ਦੀ ਵੀ ਹੋ ਰਹੀ ਹੈ ਜੀ, ਜਿਹੜੀ ਟੈਕਨੋਲੋਜੀ ਲਾਈਫ ਨੂੰ ਬਦਲ ਰਹੀ ਹੈ, ਉਹ ਇੰਨੀ ਤੇਜ਼ ਹੈ ਕਿ ਕਈਆਂ ਨੂੰ ਤਾਂ ਉਸਦਾ ਅੰਦਾਜ਼ਾ ਵੀ ਨਹੀਂ ਹੈ ਕਿ ਲਾਈਫ ਕੀ ਬਣਨ ਵਾਲੀ ਹੈ ਜੀ। ਉਹਦੇ 'ਚ ਇੱਕ ਚੀਜ਼ ਇਹ ਸਮਝੀ ਜਾਂਦੀ ਹੈ ਕਿ ਪਾਪੂਲੇਸ਼ਨ ਦੇ ਸਾਰਾ ਹਿੱਸਾ, ਕਿਉਂਕਿ ਏਜ ਵੀ ਇੱਕ ਫੈਕਟਰ ਹੈ ਜੀ, ਸਾਰੀ ਉਮਰ 'ਤੇ ਤੁਸੀਂ ਮਤਲਬ ਉਸੇ ਸਪਿਰਿਟ ਨਾਲ ਨਹੀਂ ਸਿੱਖ ਸਕਦੇ ਜਿਵੇਂ ਤੁਸੀਂ ਥੋੜ੍ਹਾ ਜਦੋਂ ਯੰਗ ਹੁੰਦੇ ਹੋ ਉਦੋਂ ਸਿੱਖ ਸਕਦੇ ਹੋ ਜੀ, ਕਿ ਇੱਕ ਜਿਹੜਾ ਸੈਕਸ਼ਨ ਹੈ ਨਹੀਂ ਰਲ ਪਾਏਗਾ ਇਹਨਾਂ ਚੇਂਜਸ ਨਾਲ, ਉਹ ਸ਼ਾਇਦ ਨਾ ਆਪਣੇ ਆਪ ਨੂੰ, ਆਪਣੀਆਂ ਸਕਿੱਲਸ ਨੂੰ ਰੈਲੇਵੈਂਟ ਰੱਖ ਸਕੇ ਜੀ। ਸੋ ਉਹਨਾਂ ਬਾਰੇ ਵੀ ਸਮਾਜ ਨੂੰ ਸੋਚਣਾ ਪੈਣਾ, ਅਤੇ ਉਹਦੇ 'ਚ ਜਿਹੜੇ ਫਿਰ ਵੈਲਫੇਅਰ ਦਾ ਨੈਟਵਰਕ ਹੈ ਉਹ ਜੀ ਮਜ਼ਬੂਤ ਕਰਨਾ ਪਊਗਾ। ਇਹ ਵੀ ਇੱਕ ਚਲੋ ਥੋੜ੍ਹੀ ਜਿਹੀ ਆਪਣੀ ਡਿਸਕਸ਼ਨ ਤੋਂ ਬਾਹਰ ਚਲੇ ਜਾਂਦੀ ਹੈ ਗੱਲ ਜੀ, ਪਰ ਜਿਹੜਾ ਪੋਲੀਟੀਕਲ ਲੈਵਲ ਦੇ ਉੱਤੇ ਇਸ ਪਾਸੇ ਨੂੰ ਵੀ ਗੱਲ ਸ਼ੁਰੂ ਹੋ ਗਈ, ਹੋ ਚੁੱਕੀ ਹੈ ਜੀ। ਆਈ ਥਿੰਕ ਮੈਨੀ ਯੂਰੋਪੀਅਨ ਕੰਟਰੀਜ਼ ਦੇ ਹੈਵ ਅਡੋਪਟਡ ਟੂ ਅ ਯੂਨੀਵਰਸਲ ਵੇਜਸ ਬੇਸਿਕਲੀ ਫॉर ਐਵਰੀਬਾਡੀ। ਆਪਣੇ ਕੈਨੇਡਾ ਦੇ ਵਿੱਚ ਵੀ ਵੈਲਫੇਅਰ ਸਿਸਟਮਸ ਹੈਗਾ, ਚਲੋ ਉਹਨਾਂ ਦੀਆਂ ਜਿਹੜੀਆਂ ਰਿਕੁਆਇਰਮੈਂਟਸ ਆਰ ਡਿਫਰੈਂਟ, ਬਟ ਗੱਲਾਂ ਬਾਤਾਂ ਮਿਨਿਸਟਰੀ ਜਾਂ ਗਵਰਨਮੈਂਟ ਲੈਵਲ 'ਤੇ ਸ਼ੁਰੂ ਹੋ ਚੁੱਕੀਆਂ। ਦੇ ਨੋ, ਦੋਜ਼ ਪਾਲਿਸੀ ਮੇਕਰਸ ਦੇ ਨੋ ਕਿ ਚੇਂਜ ਆ ਰਹੀਆਂ ਆ। ਟੈਕਨੋਲੋਜੀ ਇਜ਼ ਬੇਸਿਕਲੀ ਅਫੈਕਟਿੰਗ ਐਵਰੀਬਾਡੀਜ਼ ਲਾਈਫ ਇਨ ਬੋਥ ਵੇਜ਼, ਗੁੱਡ ਵੇਜ਼ ਐਜ਼ ਵੈਲ ਐਜ਼ ਨੈਗੇਟਿਵ ਵੇ। ਜਿਹੜੇ ਕਿ ਏਜਿੰਗ ਪਾਪੂਲੇਸ਼ਨਸ ਹੈਗੀ ਆ, ਦੇ ਆਰ ਨਾਟ ਏਬਲ ਟੂ ਕੋਪ ਅਪ, ਦੇ ਆਰ ਨਾਟ ਏਬਲ ਟੂ ਅਡੋਪਟ ਐਜ਼ ਵੈਲ, ਜਾਂ ਜੋ ਵੈਸੇ ਕਿਸੇ ਕਾਰਨਾਂ ਵਾਸਤੇ ਉਹਨਾਂ ਦੇ ਨਾਲ ਨਹੀਂ ਰਲ ਸਕਦੇ ਜਿਸ ਤਰ੍ਹਾਂ ਤੁਸੀਂ ਕਿਹਾ। ਸੋ ਉਹਨਾਂ ਦੇ ਲਈ ਵੀ ਇੱਕ ਯੂਨੀਵਰਸਲ ਵੇਜਸ ਗਵਰਨਮੈਂਟ ਮਸਟ ਬੀ ਵਰਕਿੰਗ ਔਨ ਦੋਸ। ਮੈਂ ਆਪ ਮਤਲਬ ਪਰਸਨਲ ਲੈਵਲ 'ਤੇ ਡਿਸਕਸ਼ਨ ਸੁਣੀਆਂ ਆ ਪਾਲਿਸੀਜ਼, ਬਿਕਾਜ਼ ਦਿਸ ਇਜ਼ ਕਮਿੰਗ, ਦੇ ਹੈਵ ਟੂ ਅਡੋਪਟ ਇਟ ਐਕਚੁਅਲੀ। ਡਿਊਰਿੰਗ ਪੈਂਡੈਮਿਕ ਦੇ ਵਿੱਚ ਇਸ ਤਰ੍ਹਾਂ ਦੀ ਕੈਨੇਡੀਅਨ ਗਵਰਨਮੈਂਟ ਨੇ ਸਪੋਰਟ ਕੀਤਾ, ਵੈਦਰ ਇਟਸ ਅ ਗੁੱਡ ਔਰ ਬੈਡ ਵੇ, ਬਟ ਦੈਟ ਮੀਨਸ ਦੈਟ ਦ ਗਵਰਨਮੈਂਟ ਹੈਜ਼ ਮਨੀ। ਸੋ ਇਹ ਸਾਰੇ ਚੈਲੰਜਸ ਨੇ, ਪਰ ਇਹਦੇ 'ਚ ਜਿਵੇਂ ਤੁਸੀਂ ਗੱਲ ਕਹੀ ਹੈ ਕਿ ਰਿਸਕ ਤਾਂ ਲੈਣਾ ਪਏਗਾ, ਫੈਸਲਾ ਲੈਣਾ ਪਏਗਾ, ਔਰ ਉਸ ਫੈਸਲੇ ਵਾਸਤੇ ਤੁਹਾਨੂੰ ਤਿਆਰੀ ਵੀ ਕਰਨੀ ਪਊਗੀ। ਰਿਸਕ ਇਜ਼ ਅ ਬੈਡ ਵਰਡ ਜੀ, ਇਟਸ ਨਾਟ ਅ ਰਿਸਕ, ਇਟਸ ਲਾਈਕ ਯੂ ਹੈਵ ਟੂ ਗੈਟ ਆਊਟ ਆਫ ਯੋਰ ਕੰਫਰਟ ਜ਼ੋਨ। ਰਿਸਕ ਨਹੀਂ ਹੈ ਜੀ, ਵੇਅਰ ਵੁੱਡ ਯੂ ਫਾਲ। ਅਸੀਂ ਮਤਲਬ ਇੰਨਾ ਵੱਡਾ ਰਿਸਕ ਉਦੋਂ ਹੁੰਦਾ ਸੀਗਾ ਜਦੋਂ ਅਸੀਂ ਇੰਡੀਆ ਵਿੱਚ ਇੱਥੇ ਆ ਗਏ, ਇੰਨਾ ਵੱਡਾ ਅਸੀਂ ਰਿਸਕ ਲੈ ਰਹੇ, ਤਾਂ ਬਾਕੀ ਤਾਂ ਇਹ ਛੋਟੇ ਛੋਟੇ ਆ ਜੀ। ਇਹਦੇ ਵਿੱਚ ਤਾਂ ਅਸੀਂ ਕੁਆਲਿਟੀ ਆਫ ਲਾਈਫ ਹਰੇਕ ਚੀਜ਼ਾਂ, ਅਸੀਂ ਕਰੰਟ ਜੋਬ ਨੂੰ ਰੱਖਦੇ ਵੀ ਜਸਟ ਬਿਕਾਜ਼ ਉਹ ਇੱਕ ਫੀਅਰ ਆ, ਉਹ ਫੀਅਰ ਬਣ ਗਿਆ ਕਿ ਵੀ ਹੁਣ ਮੈਂ ਕੁਛ ਅਚੀਵ ਕਰ ਲੈਣਾ, ਮੇਰਾ ਵੀ ਹੁਣ ਮੇਰੇ ਕੋਲ $100 ਆ ਗਏ, ਹੁਣ ਇਹ $100 ਨਾ 90 ਨਾ ਹੋ ਜਾਣ, ਇਹ 100 ਤੋਂ 110 ਹੀ ਹੋਣ, ਵੀ 90 ਹੋਣਗੇ, 80 ਹੋਣਗੇ ਨਾ, ਤਾਂ ਅੱਗੇ 200 ਵੀ ਹੋਣਗੇ। ਜਿਵੇਂ ਮਤਲਬ ਕੋਈ ਬੰਦਾ ਜੋਬ ਕਰਦਾ, ਉਹ ਬਿਜ਼ਨਸ ਕਰਨਾ ਚਾਹੁੰਦਾ, ਹਾਂਜੀ। ਸੋ ਤੁਹਾਡਾ ਕਹਿਣ ਦਾ ਮਤਲਬ ਹੈ ਵੀ ਜੇ ਮਾਈਂਡ ਸੈਟ ਇਹ ਹੋਏ ਕਿ ਰਿਸਕ ਹੈ, ਰਿਸਕ ਨਹੀਂ ਹੈ, ਇਟਸ ਨਾਟ ਰਿਸਕ, ਇੱਕ ਫੈਸਲਾ ਹੈ ਕਿ ਤੁਸੀਂ ਹੁਣ ਆਪਣਾ ਕੁਛ ਹੋਰ ਐਕਸਪਲੋਰ ਕਰਨਾ, ਪਰ ਇਹ ਹੈ ਕਿ ਉਹ ਸੋਚ ਸਮਝ ਕੇ ਤਿਆਰੀ ਨਾਲ ਕੀਤਾ ਜਾਏ, ਦੇਖਾ ਦੇਖੀ ਨਾ ਕੀਤਾ ਜਾਏ। ਨੋ, ਯੂ ਹੈਵ ਟੂ ਬੀ ਪ੍ਰੀਪੇਅਰਡ, ਯੂ ਹੈਵ ਟੂ ਗੈਟ ਯੋਰਸੈਲਫ ਐਜੂਕੇਟਡ, ਬੀ ਸਕਿਲਡ, ਇਨਫੋਰਮੇਸ਼ਨ ਨੌਲੇਜ ਲੈ ਕੇ ਉਹਨੂੰ ਰਿਡਿਊਸ ਕਰ ਲਓ ਜਿਹੜਾ ਆਪਣਾ ਫੀਅਰ ਆ, ਐਂਡ ਦੈਨ ਯੂ ਵਿਲ ਬੀ, ਐਜ਼ ਲੌਂਗ ਐਜ਼ ਤੁਹਾਡੇ ਕੋਲ 60-70% ਐਂਡ ਅਪ ਦੇ ਵਿੱਚ ਕੰਫਰਟੇਬਲ ਤੁਹਾਡੀ ਅੰਡਰਸਟੈਂਡਿੰਗ ਬਣ ਚੁੱਕੀ ਹੈ, ਦੈਨ ਯੂ ਜੰਪ। ਬਹੁਤ ਸ਼ੁਕਰੀਆ ਜੀ ਕਮਲਜੀਤ ਜੀ, ਇਹ ਬਹੁਤ ਇੰਪੋਰਟੈਂਟ ਗੱਲਬਾਤ ਹੈ ਕਿ ਕਿਉਂਕਿ ਸਾਡੀ ਲਾਈਫ ਦਾ ਇਹ ਬਹੁਤ ਵੱਡਾ ਹਿੱਸਾ ਸਾਡੇ ਸਾਰਿਆਂ ਨਾਲ ਵਾਸਤੇ ਇਹ ਰੈਲੇਵੈਂਟ ਹੈ ਕਿ ਅਸੀਂ ਆਪਣੀ ਲਾਈਫ ਨੂੰ ਨਵੇਂ ਸਿਰੋਂ ਡਿਸਕਵਰ ਕਰਨ ਵਾਸਤੇ ਤਿਆਰ ਵੀ ਰਹੀਏ, ਅਤੇ ਉਸ ਵਾਸਤੇ ਫੈਸਲੇ ਲੈਣ ਜੋਗੀ ਹਿੰਮਤ ਅਤੇ ਸਮਝਦਾਰੀ ਵੀ ਰੱਖੀਏ। ਪੋਟੈਂਸ਼ੀਅਲ ਸਾਡੇ ਕੋਲ ਹੈਗਾ ਜੀ, ਹਿੰਮਤ ਅਸੀਂ ਸਿਰਫ ਕਰਨੀ। ਵੀ ਈਚ ਵਨ ਆਫ ਅਸ ਹੈਜ਼ ਦੈਟ ਸੇਮ ਪੋਟੈਂਸ਼ੀਅਲ। ਰੱਬ ਅੰਦਰ ਸਾਡੇ ਤੇ ਧਰਮ ਗ੍ਰੰਥ ਵਿੱਚ ਲਿਖਿਆ ਨਾ ਕਿ ਰੱਬ ਅੰਦਰ ਬਸਦਾ ਹੈ ਜੀ, ਹਾਂਜੀ। ਸੋ ਇਹ ਤੋਂ ਵੱਡੀ ਨਿਆਮਤ ਹੋਰ ਕੀ ਹੋ ਸਕਦੀ। ਬਹੁਤ ਸ਼ੁਕਰੀਆ ਜੀ। ਹੋਰ ਕੋਈ ਜਾਣ ਵੇਲੇ ਤੁਸੀਂ ਕੁਝ? ਨੋ ਜੀ, ਥੈਂਕ ਯੂ ਵੈਰੀ ਮਚ। ਕਈ ਵਾਰ ਮੈਨੂੰ ਸਵਾਲ ਵੀ ਆ ਰਹੇ ਸੀ, ਪਰ ਅਸੀਂ ਸੋਚ ਤਾਂ ਨਹੀਂ ਸੀ ਲੈ ਸਕਦੇ ਸਾਰੇ, ਤੇ ਮੇਬੀ ਤੁਹਾਡੇ ਨੋ, ਆਲ ਆਈ ਵਾਂਟ ਟੂ ਸੇ ਦੈਟ ਜਿੱਦਾਂ ਮੈਂ ਪਹਿਲਾਂ ਵੀ ਕਿਹਾ, ਐਂਡ ਆਲਵੇਜ਼ ਸਟ੍ਰੇਟ ਮਾਈ ਸੈਲਫ ਕਿ ਵੀ ਸਾਡੇ ਵਿੱਚ ਉਹ ਸਾਰੀਆਂ ਚੀਜ਼ਾਂ ਹੈਗੀਆਂ ਜੀ, ਉਹਨੂੰ ਨਿਖਾਰ ਕੇ ਉਹਨੂੰ ਅੱਗੇ ਲਿਆਉਣ ਦੀ ਲੋੜ ਹੈਗੀ ਆ। ਜਿੱਥੇ ਸਾਨੂੰ ਲੱਗਦਾ ਹੈ ਕਿ ਜਿਸ ਇੰਡਸਟਰੀ ਵਿੱਚ ਜਾਣਾ ਚਾਹੁੰਦੇ ਹਾਂ, ਜੋ ਅਸੀਂ ਕੰਮ ਕਰਨਾ ਚਾਹੁੰਦੇ ਹਾਂ, ਜੇ ਉਸ ਬਾਰੇ ਕੋਈ ਸਾਡੇ ਵਿੱਚ ਕੋਈ ਕਮੀਆਂ ਪੇਸ਼ੀਆਂ, ਤਾਂ ਉਹਨੂੰ ਅਸੀਂ ਉਹਦੀ ਟ੍ਰੇਨਿੰਗ ਲੈ ਸਕਦੇ ਹਾਂ, ਉਹਨੂੰ ਆਪਣੇ ਆਪ ਨੂੰ ਐਜੂਕੇਟ ਕਰ ਸਕਦੇ ਹਾਂ, ਬੀ ਮੋਰ ਸਕਿਲਡਫੁਲ, ਐਂਡ ਕਰੀਅਰ ਵਾਸਤੇ ਸੋਚ ਸਕਦੇ ਹਾਂ। ਐਂਡ ਦੈਨ ਡੋਂਟ be afraid to make a change is always positive. ਕੋਈ ਨੰਬਰ ਸ਼ੇਅਰ ਕਰ ਸਕਦੇ ਹੋ? ਜੇ ਕਿਸੇ ਨੂੰ ਵੀ we have about 7 locations ਹੈਗੀਆਂ। ਰੀਸੈਂਟਲੀ ਜੀ ਟੋਰਾਂਟੋ ਡਾਊਨਟਾਊਨ ਦੇ ਵਿੱਚ ਅਸੀਂ ਆਪਣੀ 7ਵੀਂ ਲੋਕੇਸ਼ਨਸ ਖੋਲ੍ਹੀ ਹੈ। we've been operating from last 25 years. We have like very qualified
ਐਂਡ ਐਜੂਕੇਟਿਡ ਐਡਮਿਸ਼ਨਸ ਐਡਵਾਈਜ਼ਰਸ ਤੁਹਾਨੂੰ ਕਾਉਂਸਲਿੰਗ ਦੱਸ ਸਕਦੇ ਆ। ਵੈਬਸਾਈਟ ਦੇ ਉੱਤੇ ਸਾਰੀ ਇਨਫੋਰਮੇਸ਼ਨ ਹੈਗੀ ਆ। ਦੇ ਕੈਨ ਕਾਲ ਅਸ ਆਲ 7 days ਵੀ ਆਰ ਓਪਨ 9056719999 ਨੰਬਰ 'ਤੇ ਫੋਨ ਕਰਕੇ ਮੇਕ ਐਨ ਅਪਾਇੰਟਮੈਂਟ, ਬੈਠੋ ਉਹਨਾਂ ਦੇ ਨਾਲ ਗੱਲਬਾਤ ਕਰੋ। ਤੁਸੀਂ ਉੱਥੇ ਐਡਮਿਸ਼ਨ ਲੈਣ ਨਹੀਂ ਜਾਣਾ, ਵੈਬਸਾਈਟ ਤੇ ਜਾ ਕੇ ਵੀ ਤੁਹਾਡੇ ਜੀ ਗੈਟ ਯੋਰਸੈਲਫ ਕਿ ਵੀ ਮੈਂ ਆਹ ਕਰ ਸਕਦਾ, ਮੈਂ ਆਹ ਕਰਨਾ ਚਾਹੁੰਦਾ ਹਾਂ, ਯੂ ਗੈਟ ਦੈਟ ਐਂਡ ਦੈਨ ਬੇਸਿਕਲੀ ਯੂ ਟੇਕ ਅ ਨੈਕਸਟ ਸਟੈਪ ਆਫਟਰ ਦੈਟ। ਬਹੁਤ ਸ਼ੁਕਰੀਆ ਜੀ, ਥੈਂਕ ਯੂ।